प्रसिद्ध करामात उस सूर में दुर्बंस लिखो पाई महान मेहताब समान दुर्बंस लिखो पाई अपरसिंह सानी जिन्हें मसेरा से बजे आती उन्होंने उस वे संबोधन करके मरे हो के आती मरे इस बार कुछ ऐसी जगह दो जाने जा रही है कि ते छेलियन मारे छेर के मन के मुंह बटेरन मारे बाज राजे मारे रजत हैं यह करामात है का मरे कहने के भी मिस्टर मरे देख जिड़िया छेलियां हैं शेरां तो डरती हैं बकरी बकरी का शेर ना की मुकाबला है ये बकरी शेर को लुटार मार लग जावे करामात नहीं है ये बटेरे ने जेडे ये बाजार में पहले करामात नहीं है हम तक केवल जिड़िया रैयत है लोग ने वो राजे उन्होंने छलनों के लगे रहे हैं पर लहू पीते रहे थे जे राजा नु रैयत उठ के तलवारा चक के उन्होंने मुकाबला करन लग जावे राजा नु लुटार लग जावे करामात नहीं है साडे सतगुरां ने ये करामात कीती तुहाडी गुलामी सहार दे होए जिहड़ी पठाणा दी गुलामी मुगलां दी गुलामी दे विच ये राज पैदा करके सिखी पैदा करके महाराज ने सिखी एडी वधा दित्ती इन्हां गरीबां नु मान दित्ता इन्हीं सरदारियां दित्तियां ते जिहड़ा राज कावल तो लैके कन्याकुमारी तक फैलिया होया सी उहदा नाश कर ये करामात नहीं है मरे ने नमस्कार की गुरु नु गुरु के सिखा ये साथ संग वडियाई है गुरु नानक देव जी दी के ओ नीवियां नु प्यार करने वाला जे कोई इसे करके सतगुरु नु कहंदे ने कि गरीब नवाज गुरु गरीब नवाज रागी सिंह होंदे हन ढाडी होंदे हन कथाकार होंदे हन अरदास करदे ने गुरु नु गरीब नवाज करदे जे कोई गरीब बन के दरदे उत्ते आवे ओनु निवाजदा है जे कोई हंकार की पगवन पर आवे वह खाली फिर जाता बाणी के वचन आया है कि जिड़े टोए टिब्बे हैं टिब्बे हैं टिब्बे अंदर टोए टिब्बे अंदर ने जो खाली रह जाते हैं जो मीह पैंदा पर टोया के पानी भर जाता है क्यों क्योंकि उन्होंने निम्रता होंगी और मीह में होंगी टोए होंगे ने जोड़े वह खाली रह जाते सुखे रह जाते क्योंकि वो उच्चे सो आओ इतिहास नीजिए आप सतगुरु नौवें पिता सतगुरु साहिब श्री गुरु तेग बहादुर महाराज जी का परोपकार उन्होंने किए दान आप याद कर रहे हाँ गरीब नवाज सतगुरु पटने के विराजमान हैं साहिबजादे गुरु गोबिंद राय का महाराज का प्रकाश हो चुकया है तो शरीर महाराज का खेल कुद के बढ़ रहा है महाराज बड़े प्रसन्न होंगे हैं माता जी ने माता नानकी जी ने ते दादी जो दादी सन ते माता गुजरी जी जो माता सन दोवां ने गुरु का इतिहास सच्चे पातशाह नूं सुनाया ते पिता याद आया उन्होंने पिता नूं देखण दे लई उन्होंने दर्शन करन दे लई इच्छा मन दे विच पैदा होई मातावां वल्लों सुनेहे भेजे गए ते गुरु तेग बहादुर महाराज पटने दे विच वापस आए राजा राम सिंह जो मान सिंह उन्होंने वंश विचों सी जयपुर वालियां दे वह भी नाल आया साहिबजादे बेहद भेटाव उसने रखिया अरदास की चरणों के विच के दर्शन करके बालक रूप के गुरु तेग बहादुर महाराज के चरणों में राजा दर्शन करके कहता है कि सतगुरु जी आपका वैराग की मूर्त हो शांति की मूर्त हो पर एक छोटी उम्र के जो साहिबजादा है यह वीरता की मूर्त नहीं दिसेगा दुनिया की धरती की सारी बहादुरी मैंने दर्शन दे रही है ये तो संसार में बहुत बड़ी आसा आनिया हैं कि सतगुरु गुरु तेग बहादुर महाराज कह लगे ये आए ही वीरता की मूर्त धारण करते आए हैं इन्होंने नवीं पैड़ा पाया हैं तो यही गल चिट्ठिया के बीच जो हुक्मनामे करके जाने जाते सदन गुरु तेग बहादुर साहब जी ने माताओं को चिट्ठियां लिखी माता गुजरी जी ने चिट्ठी लिखी थी कि यह गुर अवतार हो के आए हैं जिन्हें तक सानू जिम्मेवारी मिली है उन्ना चिर तक असं करते हैं सेवा पर जिन्ना चिर तक जदों असी संसार का त्याग कर दिता उदों गुरु इन्होंने भी छा ली सो ये टिके हुए सन तो सतगुरु जी ने यह भी हुक्मनामे लिखा कि यह गुर अवतार है जो कुछ ये कहते हैं इन्हों की गल सारे मने माता माताव भी तो सिखा दूंगी
ਜੋ ਇਹ ਬਚਨ ਬੋਲਦੇ ਹਨ ਉਹ ਪੂਰੇ ਹੋਣ। ਜਿੰਨਾ ਵੱਧ ਤੋਂ ਵੱਧ ਇਹਨਾਂ ਦਾ ਸਤਿਕਾਰ ਕਰੋਗੇ ਉਹਨਾਂ ਤੁਹਾਡਾ ਸਤਿਕਾਰ ਜਾਂਦੇ ਦੀ ਜ਼ਰੂਰਤ ਹੈ। ਇਹਨਾਂ ਦਾ ਕਿਸੇ ਤਰ੍ਹਾਂ ਵੀ ਬਚਨ ਬੋਲਣਾ ਨਹੀਂ। ਸੋ ਸਾਥਕ, ਇਹ ਤਾਂ ਮਨੁੱਖਾਂ ਖਾਤਰ ਉਪਦੇਸ਼ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਨੂੰ ਜਾਣ ਲੱਗੇ ਜਿੰਨਾ ਤਾਂ ਰਸਤੇ ਦੇ ਵਿੱਚ ਇੱਕ ਜਗ੍ਹਾ ਅਯੁੱਧਿਆ ਦੇ ਥਾਂ 'ਤੇ ਸਤਿਗੁਰੂ ਵੱਸ ਗਿਆ। ਦਰਸ਼ਨ ਦਿੰਦੇ ਹੋਏ ਤਾਰਦੇ ਹੋਏ ਤਾਂ ਉੱਥੇ ਬਾਂਦਰ ਵਗਦਾ ਹੈ, ਬਾਂਦਰ ਵਗਦੇ ਉੱਥੇ ਅਤੇ ਉਸ ਇਲਾਕੇ ਦੇ ਵਿੱਚ ਲੋਕ ਆ ਕੇ ਨਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਾਲ ਗਰੁੱਪ ਦੇ ਵਿੱਚ ਨਮਸਕਾਰ ਕਰਨ। ਕੋਈ ਕੋਈ ਬੇਟਾ ਆ ਕੇ ਰੱਖੇ, ਕੋਈ ਕੋਈ ਬੇਟਾ ਆ ਕੇ ਰੱਖਦਾ ਸੀ। ਜਦੋਂ ਬਾਂਦਰ ਆ ਕੇ ਦੇਖਿਆ ਉਹਨਾਂ ਕਹਿੰਦੇ ਨਮਸਕਾਰ ਹੁੰਦੀ ਹੈ, ਉਹਨਾਂ ਨੂੰ ਅੰਦਰੋਂ ਚਾਨਣ ਹੋਇਆ ਵੀ ਇਹ ਕੋਈ ਕੋਈ ਸਬਜ਼ੀ ਉਤਾਰ ਮਹਾਂਪੁਰਖ ਹੈ। ਉਹਨਾਂ ਕੋਲ ਹੋਰ ਕੋਈ ਚੀਜ਼ ਭੇਟਾ ਕਰਨੀ ਸੀ, ਉਹਨਾਂ ਨੇ ਕੇਲੇ ਤੋੜੇ ਅਤੇ ਬਾਂਦਰਾਂ ਦੀ ਫੌਜ ਆਈ, ਉਹ ਮਹਾਰਾਜ ਅੱਗੇ ਕੇਲਿਆਂ ਦਾ ਪ੍ਰਸ਼ਾਦ ਰੱਖ ਕੇ ਨਮਸਕਾਰ ਕਰਕੇ ਸੰਗਤ ਦੇ ਪਿੱਛੇ ਜਾ ਕੇ ਬੈਠ ਗਏ। ਜਾਨਵਰਾਂ ਨੂੰ ਵੀ ਪਤਾ ਹੈ ਬਈ ਰੱਬੀ ਅਵਤਾਰ ਗੁਰੂ ਅਵਤਾਰ ਕੇ। ਸੋ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਲ ਰੂਪ ਵਿੱਚ ਪਟਨੇ ਵਿੱਚ ਵਿਰਾਜਮਾਨ ਹਨ ਅਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਦਰਸ਼ਨ ਦਿੱਤੇ ਨੇ ਅਤੇ ਮਹਾਰਾਜ ਗੋਦੀ ਦੇ ਵਿੱਚ ਬਿਠਾ ਕੇ ਬਹੁਤ ਪਿਆਰ ਕਰਦੇ ਅਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਸੱਚੇ ਪਾਤਸ਼ਾਹ ਗੋਬਿੰਦ ਰਾਏ ਬਾਲ ਗੁਰੂ ਸਿੰਘ ਪਿਤਾ ਜੀ ਮੇਰਾ ਪੰਜਾਬ ਜਾਣ ਨੂੰ ਬੜਾ ਦਿੱਤਾ, ਮੈਂ ਇਤਿਹਾਸ ਸੁਣਿਆ ਆਪਣੇ ਵੱਡਿਆਂ ਦਾ, ਉਹ ਧਰਤੀ ਕਿੰਨੀ ਭਾਗਾਂ ਵਾਲੀ ਹੈ ਜਿੱਥੇ ਦਾਦਾ ਗੁਰੂ ਨੇ ਚਾਰ ਜੰਗ ਲੜੇ ਹਨ ਅਤੇ ਆਪ ਮਹਾਰਾਜ ਮਸਨੂਈ ਜੰਗਾਂ ਲੜਦੇ ਹਨ ਅਤੇ ਪਿਤਾ ਮਾਮਾ ਕਿਰਪਾਲ ਚੰਦ ਅਤੇ ਮਾਤਾਵਾਂ ਤੈਰਾਕੀ ਕਰਦੀਆਂ ਸਨ ਵੀ ਕਿਤੇ ਸੱਟ ਫੇਟ ਨਾ ਲੱਗੇ। ਮਹਾਰਾਜ ਕਹਿੰਦੇ ਵੀ ਤੁਸੀਂ ਇਹਨਾਂ ਦਾ ਫਿਕਰ ਨਾ ਕਰੋ, ਇਹਨਾਂ ਨੇ ਇਹ ਅਭਿਆਸ ਕਰ ਰਹੇ ਨੇ। ਅਤੇ ਸਤਿਗੁਰੂ ਕਹਿਣ ਲੱਗੇ ਵੀ ਤੁਹਾਡਾ ਸਰੀਰ ਅਜੇ ਛੋਟਾ ਹੈ, ਇਹ ਸਰੀਰ ਨੂੰ ਖੇਡ ਖੇਡੋ, ਅਜੇ ਇਹ ਵਧਣ ਫੁੱਲਣ ਦਿਓ ਅਤੇ ਹਜੇ ਥਕਾਨ ਸਹਿਣ ਜੋਗਾ ਤੁਹਾਡਾ ਸਰੀਰ ਨਹੀਂ, ਛੋਟਾ ਸਰੀਰ ਹੈ, ਥੋੜ੍ਹੀ ਛੋਟੀ ਉਮਰ ਹੈ, ਸਰੀਰ ਵੱਧ ਲੈਣ ਦਿਓ ਅਤੇ ਫਿਰ ਤੁਹਾਨੂੰ ਪੰਜਾਬ ਲੈ ਕੇ ਜਾਣਾ ਹੈ। ਪੰਜਾਬ ਦੇ ਵਿੱਚ ਇਹ ਸਾਰਾ ਪੰਜਾਬ ਦੇ ਵਿੱਚ ਪ੍ਰਭਾਵ ਤੁਸੀਂ ਪੰਜਾਬ ਨੂੰ ਵੀ ਆਪਣਾ ਬਣਾਉਣਾ, ਪੰਜਾਬ ਦੇ ਵਿੱਚ ਹੀ ਤੁਸੀਂ ਦਾਨ ਕਰਨੇ, ਉੱਥੇ ਵੱਡੀਆਂ ਵੱਡੀਆਂ ਕਰਾਮਾਤਾਂ ਜਿਹੜੇ ਕਰਮ ਕਰਨੇ ਉਹ ਤੁਸੀਂ ਪੰਜਾਬ ਦੇ ਵਿੱਚ ਹੀ ਜਾ ਕੇ ਕਰਨੇ। ਸੋ ਮਹਾਰਾਜ ਜਾਣ ਨੂੰ ਪੰਜਾਬ ਜਾਣ ਨੂੰ ਬੇਨਤੀਆਂ ਕਰਦੇ ਨੇ, ਪਰ ਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ ਵੀ ਅਸੀਂ ਪਹਿਲਾਂ ਜਾਣਾ, ਅਸੀਂ ਜਿਹੜੀ ਅਨੰਦਪੁਰੀ ਹੈ, ਅਨੰਦਪੁਰ ਅਸੀਂ ਵਸਾਇਆ ਹੈ, ਅਨੰਦਪੁਰ ਦੇ ਲੋਕ ਯਾਦ ਕਰ ਰਹੇ ਨੇ, ਉੱਥੇ ਸਾਨੂੰ ਬਹੁਤ ਜ਼ਰੂਰੀ ਕਰਨ ਉਹ ਕਰਨੇ ਹਨ ਜਾ ਕੇ। ਅਸੀਂ ਜਦੋਂ ਅਸੀਂ ਸਾਹਿਬਜ਼ਾਦੇ ਨੂੰ ਜੁੱਤੀ ਪਾ ਕੇ ਸਲਾਵਾਂਗੇ, ਤੁਸੀਂ ਉਦੋਂ ਆਉਣਾ ਹੈ, ਉਦੋਂ ਪਹਿਲਾਂ ਨਹੀਂ ਆਉਣਾ। ਸਵੇ ਗੁਰੂ ਜੀ ਦੀ ਮਰਿਆਦਾ ਰਹੀ ਹੈ, ਕਿਸੇ ਨੇ ਵੀ ਪਰਿਵਾਰ ਦੇ ਵਿੱਚੋਂ ਗੁਰੂ ਦੇ ਹੁਕਮ ਦਾ ਉਲੰਘਣ ਨਹੀਂ ਕੀਤਾ। ਮਾਤਾਵਾਂ ਨੇ ਜੋ ਵਚਨ ਸਤਿਗੁਰੂ ਬਾਲ ਗੁਰੂ ਕਰਦੇ ਹਨ ਉਹ ਮੰਨੇ ਹਨ, ਦਾਦੀ ਮਾਂ ਨੇ ਉਹ ਵੀ ਬੜੇ ਪਿਆਰ ਦੇ ਨਾਲ ਦਰਸ਼ਨ ਕੀਤੇ ਹਨ, ਉਹ ਵਚਨ ਸਾਰੀ ਸੰਗਤ ਨੇ ਵਚਨ ਮੰਨੇ ਹਨ, ਜੋ ਵਚਨ ਕਰ ਦਿੰਦੇ ਸਨ ਉਹ ਮੰਨੇ ਜਾਂਦੇ। ਸੋ ਹੁਕਮਰਾਨ ਤੱਕ ਉਡੀਕ ਕਰਨੀ ਸਤਿਗੁਰਾਂ ਨੇ ਕਹਿ ਦਿੱਤੀ ਕਿ ਆਪ ਸਤਿਗੁਰੂ ਪਟਨਾ ਸਾਹਿਬ ਤੋਂ ਚਾਲੇ ਪਾਉਣ ਲੱਗੇ ਹਨ, ਸਾਰੀ ਸੰਗਤ ਹੈ ਜਿਹੜੀ ਸਤਿਗੁਰੂ ਨੂੰ ਛੱਡਣ ਗਈ ਹੈ ਅਤੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਨੇੜੇ ਦਾ ਪਿੰਡ ਸੀ, ਉਸ ਪਿੰਡ ਤੱਕ ਸਾਹਿਬਜ਼ਾਦੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਾਲ ਲੈ ਕੇ ਗਏ ਹਨ, ਉੱਥੇ ਪਿਆਰ ਕੀਤਾ ਹੈ ਅਤੇ ਹੁਕਮ ਕਰ ਦਿੱਤਾ ਵੀ ਤੁਸੀਂ ਉਹ ਵਾਪਸ ਜਾਓ। ਸੋ ਆਪ ਸਾਧੂ ਅਨੰਦਪੁਰ ਸਾਹਿਬ ਦੇ ਵਿਰਾਜਮਾਨ ਆ ਗਏ ਹਨ ਅਤੇ ਰਸਤੇ ਵਿੱਚ ਪਿੰਡਾਂ ਦੇ ਵਿੱਚ ਪ੍ਰਚਾਰ ਕਰਦੇ ਹੁੰਦੇ ਹਨ, ਪਿੰਡਾਂ ਦੇ ਵਿੱਚ ਲੋਕਾਂ ਨੂੰ ਤਾਰਦੇ ਹੁੰਦੇ ਹਨ। ਫਿਰ ਸਾਧੂ ਕੀਰਤਪੁਰ ਸਾਹਿਬ ਆ ਰਹੇ, ਕੀਰਤਪੁਰ ਸਾਹਿਬ ਬਾਬਾ ਸੂਰਜਮਲ ਜੀ ਅੱਗੋਂ ਆ ਕੇ ਮਿਲੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਛੋਟੇ ਵੱਡੇ ਭਰਾ ਸਨ ਬਾਬਾ ਸੂਰਜਮਲ ਜੀ, ਪੰਜ ਭਰਾ ਅਤੇ ਇੱਕ ਭੈਣ ਸਤਪੁਰਾ ਦੇ ਜੀਰ ਹੋ ਜੀ। ਸੋ ਸੂਰਜਮਲ ਜੀ ਅੱਗੇ ਆਏ, ਨਮਸਕਾਰ ਕੀਤੀ, ਪਿਆਰ ਕੀਤਾ ਸਤਪੁਰਾ ਨੇ ਅਤੇ ਪੁੱਛਿਆ ਵੀ ਕਿੰਨੇ ਸਾਹਿਬਜ਼ਾਦੇ ਹਨ, ਕਹਿਣ ਲੱਗੇ ਜੀ ਦੋ ਸਾਹਿਬਜ਼ਾਦੇ, ਦੋਏ ਲਿਆ ਕੇ ਮਹਾਰਾਜ ਜੀ ਕਹਿੰਦੇ ਦੋਵਾਂ ਨੇ ਨਮਸਕਾਰ ਕੀਤੀ, ਬਾਬਾ ਬਲਾਵ ਰਾਏ ਜੀ ਅਤੇ ਦੂਜੇ ਦੋ ਸਾਹਿਬਜ਼ਾਦੇ ਸਨ ਛੋਟੇ, ਦੋਵਾਂ ਨੇ ਨਮਸਕਾਰ ਕੀਤੀ, ਦੋਵਾਂ ਨੂੰ ਮਹਾਰਾਜ ਨੇ ਬੋਲ ਕਰਕੇ ਪਿਆਰ। ਉੱਥੋਂ ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਦੇ ਸਥਾਨ ਤੇ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਸਰੀਰ ਛੱਡਿਆ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਚਾਰਾਂ ਜੰਗਾਂ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕੀਰਤਪੁਰ ਸਾਹਿਬ ਆ ਗਏ ਸਨ ਅਤੇ ਕੀਰਤਪੁਰ ਆ ਕੇ ਸਤਿਗੁਰੂ ਨੇ ਬੜੇ ਲੋਕਾਂ ਸਾਰਿਆਂ ਤੋਂ
संघर्ष आ रहा है तो जो फ्री शटर का वेला आया तो सारे कोल छड़ के हुकम कर दिए परिवार के जीवन रबिया बाबिया ढाबी जो जो संगत को आई सबना हुक्मनामे दस के महाराज ने टिका लिया सारों दसा भी तुम इतने बाबा सिंह जी मान उठे रहने का हुक्म से गुरु तेग बहादुर साहब जी को बटाले जाने का हुक्म से तो उत्थे गए उत्थे जाकर सतगुरान ने नमस्कार दी गुरु फरमान महाराज सारा परिवार उत्थे जाके नमस्कार की उदो बाद सतगुरु जी आनंदपुर साहिब आनंदपुर साहिब के सारी संगत से जी बाहर आके सतगुरान ले सो शब्द गाते हुए सतगुरु में लैके गए तो गुरी निवास ने आनंदपुरी के चरण पाए उत्थे सतगुरु उस संगत में सारे लगे रोज उपदेश हो लगे रोज लंगर चलता से रोज इनान करके संगत के सतगुरु दर्शन दिला रहे सो सतगुरु ने आनंदपुर साहिब के चरण पा के आनंदपुर साहिब की पुरी में वसौना किया उत्थे दीवान रोज लगन लगे इस तो बाद कथा शुरू होती है सतगुरु की शहीदी तो हम अपना ध्यान लेके जाइए कश्मीर वल कश्मीर वल तो हिंदुस्तान के इतिहास वल औरंगजेब है जिहड़ा औरंगजेब दखण दे विच जा वसिया उधर शिया मुसलमान हन जिहड़े उन्हां दी बगावत नूं दबाउण दे लई औरंगजेब उधर चले गए ते उत्थों ही ਉਹ ਤਰ੍ਹਾਂ ਤਰ੍ਹਾਂ ਦੇ ਹੁਕਮ ਕੱਢ ਰਹੇ ਜਿਹੜੇ ਹੁਕਮ ਕੱਢ ਰਹੇ ਜਿਹੜੇ ਹਿੰਦੁਸਤਾਨ ਦੇ ਸੂਬਿਆਂ ਨੂੰ ਦਬਾਉਣ ਦੇ ਲਈ ਕਿ ਲੋਕਾਂ ਨੂੰ ਦਬਾ ਕੇ ਕਿਵੇਂ ਮੁਸਲਮਾਨ ਧਰਮ ਵਿੱਚ ਕਰ ਸੋ ਉਸ ਨੇ ਜਿਹੜਾ ਕਸ਼ਮੀਰ ਦਾ ਸੂਬਾ ਸੀ ਉਹਦਾ ਨਾਂ ਸੀ ਅਫਗਾਨਿਸਤਾਨ ਅਫਗਾਨ ਸ਼ੇਰ ਅਫਗਾਨ ਉਹ ਹੁਕਮ ਗਿਆ ਔਰੰਗਜ਼ੇਬ ਦਾ ਕਿ ਜਿੰਨੇ ਇੱਥੇ ਬ੍ਰਾਹਮਣ ਹਨ ਸਾਰਿਆਂ ਨੂੰ ਧੱਕੇ ਦੇ ਨਾਲ ਮੁਸਲਮਾਨ ਬਣਾ ਦਿੱਤਾ ਜਾ ਇਹਨਾਂ ਦੇ ਕੋਲ ਜਿੰਨਾ ਧਨ ਦੌਲਤ ਹੈ ਸਭ ਖੋ ਲਈ ਜਾਵੇ ਸਿਰਫ ਸੁਬਾਹ ਔਰ ਸ਼ਾਮ ਖਾਣ ਦੀ ਰੋਟੀ ਹੈ ਜਿਹੜੀ ਉਹ ਇਹਨਾਂ ਦੇ ਕੋਲ ਬਚਣੀ ਚਾਹੀਦੀ ਹੈ ਸੋਨਾ ਚਾਂਦੀ ਧਨ ਪਸ਼ੂ ਦੌਲਤ ਸਭ ਕੁਝ ਇਹਨਾਂ ਦੇ ਕੋਲ ਖੋ ਲਿਆ ਜਾਵੇ ਸੋ ਜਦੋਂ ਸਰਕਾਰ ਇਹ ਹੁਕਮ ਕਰਦੇ ਨੇ ਤਾਂ ਪਰਜਾ ਕੀ ਕਰ ਸਕਦੀ ਇਹ ਜ਼ੁਲਮ ਹੋਣ ਲੱਗ ਗਏ ਸੋ ਸਾਧ ਸੰਗਤ ਇੱਕ ਦਿਨ ਦੇ ਵਿੱਚ ਸ਼ੇਰ ਅਫਗਾਨ ਨੇ ਜਦੋਂ ਉਹਨੇ ਦੇਖਿਆ ਕਿ ਬ੍ਰਾਹਮਣ ਨੇ ਜਿਹੜੇ ਬ੍ਰਾਹਮਣ ਪੜ੍ਹੇ ਵਾਲੇ ਇਹਨਾਂ ਨਾਲ ਦਲੀਲਾਂ ਕਰਨੀਆਂ ਪੈਂਦੀਆਂ ਉਹਨਾਂ ਨੇ ਕਿਹਾ ਵੀ ਬ੍ਰਾਹਮਣਾਂ ਤਾਂ ਪਹਿਲਾਂ ਬਾਅਦ ਦੇ ਵਿੱਚ ਦੇਖਾਂਗੇ ਪਹਿਲਾਂ ਆਮ ਪਿੰਡਾਂ ਦੇ ਵਿੱਚ ਲੋਕਾਂ ਨੂੰ ਦੇਖੀ ਆਮ ਪਿੰਡਾਂ ਦੇ ਵਿੱਚ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਇੱਕ ਪਿੰਡ ਦੇ ਵਿੱਚ ਜਾ ਕੇ ਬਹਿ ਗਿਆ ਸੂਬਾ ਸੀ ਦਾ ਕਸ਼ਮੀਰ ਦਾ ਜਾਂ ਕਸ਼ਮੀਰ ਵਾਲੇ ਪਾਸੇ ਦਾ ਸ਼ੇਰ ਅਫਗਾਨ ਸੋ ਇਹਨੇ ਇੱਕ ਦਿਨ ਦੇ ਵਿੱਚ ਬ੍ਰਾਹਮਣ ਇਕੱਠੇ ਕਰਕੇ ਕਹਿੰਦਾ ਸਾਰਿਆਂ ਨੂੰ ਘੇਰਾ ਪਾ ਕੇ ਕਹਿੰਦਾ ਜੀ ਜਾਂ ਤਾਂ ਮੁਸਲਮਾਨ ਬਣ ਜਾਓ ਜਾਂ ਸਾਹ ਮਰਨ ਦੇ ਲਈ ਤਿਆਰ ਪਹਿਲੇ ਦਿਨ ਅਤੇ ਸਾਰੇ ਬ੍ਰਾਹਮਣ ਸੀ ਉਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਨਹੀਂ ਛੱਡਣਾ ਆਪਣਾ ਧਰਮ ਹੀ ਅਸੀਂ ਨਹੀਂ ਇਹਨੇ ਸਾਰੇ ਹੀ ਕਤਲ ਕਰਾ ਦਿੱਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਤੇ ਹਰੇਕ ਬ੍ਰਾਹਮਣ ਦੇ ਜੇਲ੍ਹ ਨੂੰ ਪਾਇਆ ਹੋਇਆ ਸੀ ਇੱਕ ਤੋਹੇ ਦਾ ਜੇਲ੍ਹ ਹੋਣਾ ਅਤੇ ਜਦੋਂ ਉਸ ਜਨੇਊ ਜਿੰਨੇ ਲਾਹੇ ਸਨ ਉਹਨਾਂ ਦੇ ਜਨੇਊਆਂ ਦਾ ਭਾਰ ਹੋ ਗਿਆ ਤਾਂ ਸਵਾ ਮਣ ਜਨੇਊਆਂ ਦਾ ਭਾਰ ਦੇਖੋ ਤੂੰ ਕਿੰਨੀ ਗਿਣਤੀ ਹੋਈ ਇੱਕ ਤੋਲਾ ਅੱਧਾ ਤੋਲਾ ਜਨੇਊ ਹੁੰਦਾ ਸੂਟ ਦਾ ਉਹ ਜਨੇਊ ਲਾਹ ਕੇ ਇੰਨੇ ਸਵਾ ਮਣ ਭਾਰ ਹੋਏ ਆਮ ਕਹਾਵਤ ਪੰਜਾਬ ਦੇ ਵਿੱਚ ਅਜੇ ਅਜੇ ਤੱਕ ਚੱਲਦਾ ਵੀ ਰੰਗ ਦੇ ਤਾਰ ਉੱਤੇ ਖਾਂਦਾ ਸੀ ਪਹਿਲਾਂ ਸਵਾ ਮਣ ਜਨੇਊ ਜਨੇਊ ਹੈ ਉਹ ਲਾਹੁੰਦਾ ਸੀ ਇੰਨਾ ਪਾਪ ਜਦੋਂ ਰਾਜਾ ਕਰਨ ਲੱਗ ਜਾਵੇ ਪਰਜਾ ਕਿੱਧਰ ਜਾਵੇ ਨਿਰਦੋਸ਼ ਲੋਕਾਂ ਨੂੰ ਸਿਰਫ ਇਸ ਕਰਕੇ ਮਾਰਨਾ ਵੀ ਤੁਸੀਂ ਆਪਣਾ ਧਰਮ ਛੱਡ ਦਿਓ ਧਰਮ ਦੀ ਤਬਦੀਲੀ ਕਰ ਕਿੱਡਾ ਪਾਪ ਹੋਣ ਲੱਗ ਗਿਆ ਸੋ ਫਿਰ ਆ ਗਈ ਬ੍ਰਾਹਮਣਾਂ ਦੀ ਵਾਰੀ ਕਿਉਂਕਿ ਸਾਰੇ ਬ੍ਰਾਹਮਣ ਸਨ ਜਿਹੜੇ ਕਸ਼ਮੀਰ ਚਸ਼ਮਾ ਸੀ ਵੱਡੇ ਵੱਡੇ ਵਿਦਵਾਨ ਬ੍ਰਾਹਮਣ ਸਨ ਜਿਹੜੇ ਉਹ ਕਸ਼ਮੀਰ ਦੇ ਵਿੱਚ ਰਹੇ ਸੋ ਇਹਨਾਂ ਨੇ ਜਦੋਂ ਇਕੱਠੇ ਕਰ ਲਿਆ ਗਿਆ ਇਹਨਾਂ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਣਾ ਧਰਮ ਛੱਡ ਦਿਓ ਤਾਂ ਬ੍ਰਾਹਮਣ ਕਹਿਣ ਲੱਗੇ ਵੀ ਅੱਜ ਤੱਕ ਕਿਸੇ ਨੇ ਕਿਹਾ ਨਹੀਂ ਮੈਂ ਅਸੀਂ ਆਪਣਾ ਧਰਮ ਛੱਡ ਦਈਏ ਵੀ ਇਹ ਨਵੀਂ ਗੱਲ ਤੂੰ ਕਰ ਲੈਂਦੇ ਹਾਂ ਅਸੀਂ ਆਪਣਾ ਧਰਮ ਕਿਉਂ ਛੱਡੀਏ ਕਹਿੰਦਾ ਵੀ ਪੱਤਰ ਦਿਖਾਤਾ ਕਹਿੰਦਾ ਮੈਨੂੰ ਬਾਦਸ਼ਾਹ ਦਾ ਪੱਤਰ ਆਇਆ ਮੈਂ ਤਾਂ ਉਹਦਾ ਮੁਲਾਜ਼ਮ ਹੈ ਸੂਬਾ ਮੈਨੂੰ ਉਹਨੇ ਨਿਯੁਕਤ ਕੀਤਾ ਤੇ ਮੈਂ ਉਹਦਾ ਹੁਕਮ ਉਹਨਾਂ ਦੇ ਮੇਰੀ ਨੌਕਰੀ ਜਾਂਦੀ ਹੈ ਇਹ ਤੁਹਾਨੂੰ ਕਰਨਾ ਪਊਗਾ ਜੇ ਨਹੀਂ ਕਰਦੇ ਤਾਂ ਮੈਨੂੰ ਹੁਕਮਾਂ ਨੂੰ ਪੜ੍ਹ ਦੋ ਇਹਨਾਂ ਮੌਤ ਤੁਹਾਡੇ ਖਾਤਰ ਜ਼ਰੂਰੀ ਕਹਿੰਦੇ ਇਉਂ ਕਰ ਵੀ ਤੂੰ
सानू छे महीने का समा दे, छे महीने का समा दे, छे महीने के समय के असी अपने पीर ने जो असी अपने गुरु है उन्होंने मनाइए देखिए भी साढ़े कोई मदद करने वाला है कि नहीं। जे साड़ी मदद करने वाला ना होया कोई फिर असं फिर तेरे को आ जाएंगे कि जो कुछ तू करेगा वो तू करने के लिए जो कुछ तू कहेगा वो असं करने के लिए तैयार हो जाएंगे। शेर भगत कह लगे भी मैनू इन्ना चिर हो गया राज करते हो थोड़े बुत ढा दिते गए बुत ढा के वो मसीत के पैरों के ला दिते पौड़ियां बना दी ने उन्होंने बड़े बड़े मंदिर ने जोड़े वो ढाए गए थनेसर का मंदिर डंगे ने ढा दिता जयपुर वाला पासा ढा दिता इन्ने मंदिर ढा दिते ने ते कोई पुछण वाले थोड़ा कोई बुत बोलिया ही नहीं थोड़ा कोई गुरु जी बोलिया ही नहीं है जे नहीं बोलता तो आप छे महीने के बीच की करोगे। वो कहते भी तुम सू छे महीने देता सो तो उन्हें हस के नाले हस पाया तो नाले छे महीने का समा जोड़ा है इन्हें ब्राह्मणों को बोल दिया। ये ब्राह्मण से जोड़े ये असली ब्राह्मण से अज वर्गे ब्राह्मण इन्होंने अन्नपाणी छड़ दिता भी तो आप मरना ही है भी आप अपने जोड़ा शिवजी का मंदिर है शिवजी के मंदिर चलीए तो उत्थे जाके आराधना करिए भी शिवजी सानू की कह रहा है जो हुक्म आऊगा उत्तों वो आप दसागे जो मौत हुई है यही लिखा हुआ कोई साडा खात्मा है तो फिर आप खत्म हो जाएंगे मर जावे। सो अन्न पानी छड़ के शिवजी के मंदिर के आराधना कर लगे अमरनाथ ना का थान है इतने मैं भाई गुलाब साहब जी की वार के पौड़ी याद आ गई है वो लिख के लैके आया है जिन्हें देवी देवते ने सारे के सारे वाहगुरु के अधीन ये इन्हों की आराधना करते हैं पर हम राखी नहीं कोई बहुता नहीं भाई गुरदास साहब असलीत दसते हैं भी की चीज़ वापर रही है दुनिया के आपू कि वाला दान गुरु साहबान ने दिता है। सो कहते ब्रह्म आदि वेदा सारे नेत नेत कर भेद न पाए ब्रह्मा ने चार वेद लिखे ये सृष्टि को पैदा करने वाला देवता है पूजा यदि मंदिर के लिए उनकी ब्रह्मा का मतलब नहीं कोई यदि पूजा कहती विष्णु तो शिवजी की पूजा हो। सो चार वेद इन्हें लिखे चार वेद करके नेत नेत कहना रहा पर वाहगुरु का भेद यह भी ना पा सकता। आप जपजी के मंत्र पढ़ते हैं सतगुरु जी का सतगुरु गुरु नानक साहब सचे पातशाह का उपदेश पढ़ते हैं वह वेखा है उन्हें नजर में आवै बहुता है जो बडान बडान का मतलब होंगे जी बहुत ही हैरान करने वाली गल हो बहुत ही हैरान करने वाली कोई बाबा जी कहते गल यह है कि यह देवते वाहगुरु नहीं देख सकते वाहगुरु इन्हों देखता ਉਹ ਵੇਖਦਾ ਉਹ ਉਦੋਂ ਭਾਵ ਵਾਹਿਗੁਰੂ ਇਹਨਾਂ ਨੂੰ ਦੇਖਦਾ ਉਹਨਾਂ ਨਜ਼ਰ ਨਾਲ ਦੇਖਦਿਆਂ ਨੂੰ ਵਾਹਿਗੁਰੂ ਕਹਿੰਦਾ ਨਹੀਂ ਇਹਨਾਂ ਕੋਲ ਵੀ ਸਮਰੱਥਾ ਨਹੀਂ ਕਿ ਉਹਨੂੰ ਦੇਖ ਸਕਦਾ ਉਹਦੇ ਪੈਦਾ ਕੀਤੇ ਨੇ। ਸੋ ਇਸ ਕਰਕੇ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ ਵੀ ਇਹਨਾਂ ਨੇ ਵੇਦ ਕੇ ਵੇਦ ਦੇ ਵਿੱਚ ਇੰਨੀ ਗੱਲ ਕੀ ਵੀ ਨੇਕ ਨੇ ਇਹ ਵਨੀਕ ਇਹ ਵਨੀਕ ਧੰਨ ਹੈ ਵਾਹਿਗੁਰੂ ਧੰਨ ਹੈ ਵਾਹਿਗੁਰੂ ਇਹਨਾਂ ਦਾ ਕਿਹਾ ਹੈ ਪਰ ਵਾਹਿਗੁਰੂ ਦਾ ਭੇਦ ਬ੍ਰਹਮਾ ਬਣਾ ਪਾ ਸਕਦਾ। ਅੱਗੇ ਕਹਿੰਦੇ ਨੇ ਮਹਾਂਦੇਵ ਅਵਧੂਤ ਹੋਏ ਇਹ ਸ਼ਿਵਜੀ ਦਾ ਮੰਦਿਰ ਹੈ ਅਮਰਨਾਥ ਦੇਵੀ ਜਿੱਥੇ ਬ੍ਰਾਹਮਣ ਗਏ ਉਹਦੀ ਆਰਾਧਨਾ ਕਰ। ਸੋ ਮਹਾਂਦੇਵ ਅਵਧੂਤ ਹੋਏ ਮਹਾਂਦੇਵ ਗਲ ਦੇ ਵਿੱਚ ਸੱਪ ਨੇ ਸਵਾਹ ਪਿੰਡੇ ਦੇ ਉੱਤੇ ਮਲ ਕੇ ਰੱਖਦਾ ਜਟਾਂ ਵਧਾਈਆਂ ਹੁੰਦੀਆਂ ਨੇ ਗਲੇ ਗਲ ਗਲ ਦੇ ਵਿੱਚ ਸੱਪ ਨੇ ਜਿਹੜੇ ਮੁੰਡਨ ਨੇ ਸਰੀਰ ਜਿਹੜੇ ਮਰੇ ਹੋਏ ਦੀਆਂ ਹੱਡੀਆਂ ਉਹ ਗਲ ਦੇ ਵਿੱਚ ਪਾਈਆਂ ਹੋਈਆਂ ਨੇ ਬੜੀਆਂ ਮਸਾਨਾਂ ਦੇ ਵਿੱਚ ਵਸਦਾ ਹੈ ਪਰ ਅਗਰ ਹੁਣ ਦੀ ਸਮਾਧੀ ਕੋਈ ਨਹੀਂ ਲਾ ਸਕਦਾ। ਸੋ ਕਹਿੰਦੇ ਨੇ ਮਹਾਂਦੇਵ ਅਵਧੂਤ ਹੋਏ ਨਵੋ ਨਵੋ ਕਰ ਧਿਆਨ ਆਇਆ ਸਮਾਧੀ ਬੜੀ ਵਧੀਆ ਲਾਉਂਦਾ ਪਰ ਇਹਦੇ ਵੀ ਧਿਆਨ ਦੇ ਵਿੱਚ ਵਾਹਿਗੁਰੂ ਆਇਆ ਹੀ ਨਹੀਂ ਸਿੱਧੀ ਵੀ ਧਿਆਨ ਨਾਲ ਲਾ ਸਕਿਆ। ਸੋ ਜੇ ਇਹ ਧਿਆਨ ਲਾ ਸਕਦਾ ਉਹ ਤਾਂ ਬ੍ਰਾਹਮਣਾਂ ਨੂੰ ਛਡਾ ਲੈਂਦਾ ਇਹਦੀ ਤਾਕਤ ਸੱਤਿਆ ਕੰਮ ਕਰਦੀ ਜਾ ਕੇ ਛਡਾਉਂਦਾ ਪਰ ਇਹ ਵੀ ਛਡਾ ਨਾ ਸਕਿਆ। ਅੱਗੋਂ ਕਹਿੰਦੇ ਦਸ ਅਵਤਾਰ ਆਕਾਰ ਕਰ ਏਕ ਓਂਕਾਰ ਨਾਲ ਸਿਖਾਇਆ ਜਿੰਨੇ ਅਵਤਾਰ ਹੋਏ ਇਸ ਧਰਤੀ ਦੇ ਉੱਤੇ ਵਿਸ਼ਨੂੰ ਦੇ ਦਸ ਅਵਤਾਰ ਹੋਏ ਵਿਸ਼ਨੂੰ ਦੇ ਦਸ ਅਵਤਾਰ ਹੋਏ ਨੇ। ਸੋ ਦਸ ਅਵਤਾਰ ਹੰਕਾਰ ਕਰਕੇ ਹੋਏ ਹੰਕਾਰ ਦੇ ਵਿੱਚ ਹੀ ਰਹੇ ਇਸ ਧਰਤੀ ਦੇ ਉੱਤੇ ਹੰਕਾਰ ਦੇ ਵਿੱਚ ਰਹੇ। ਸੋ ਉਹ ਵੀ ਉਸ ਅਲੱਖ ਵਾਹਿਗੁਰੂ ਦੇ ਦਰਸ਼ਨ ਨਾ ਕਰ ਸਕੇ ਉੱਥੇ ਤੱਕ ਪਹੁੰਚ ਨਾ ਸਕੇ। ਹੁਣ ਦੇਖੋ ਜਿਹੜੀ ਆਪਾਂ ਗੀਤਾ ਪੜ੍ਹਦੇ ਹਾਂ ਇਹ ਉਹਦੇ ਵਿੱਚ ਕ੍ਰਿਸ਼ਨ ਜੀ ਕਹਿੰਦੇ ਨੇ ਕਿ ਕਾਲੋ ਆਸਮੀ
मैं ही कार हाँ जिहड़ा संसार नूं खतम करन वाला इहदे विच झूठ कोई नहीं कार वाहिगुरू ही है पर गुरु नानक साहब सच्चे पातशाह ने यह गल निखेध कर दिती कि वाहिगुरू है जिहड़ा उह जुन्नां दे विच नहीं आया सो मुख जड़ों जित कहै ठाकुर जुन्नी जो भी कोई मनुख वाहिगुरू नूं कहिंदा वी इह जून दे विच आउंदा है उह जीव जल के नहीं जांदी हूँ ठाकर कह के जिन्ना हिंदू मत के लोग ने कृष्ण जी को लोरियां देंगे तो गुरु बाबा जी कहते हैं जिहड़ा वाहिगुरु जी लोरियां देने आप जो शरीर धारण करके आया वह वाहिगुरु किवें रह गया जिहड़ा शरीर के आ गया मनुख वर्गे रोग उस वाहिगुरु को होंगे सो वाहिगुरु आप शरीर धारी करके जो आप मन लीए तो जिन्हें रोग मनुख में आते उन्हें वाहिगुरु को आ जाएंगे सो इस करके कहते सो मुख जलों जित कह ठाकर जोनी जिहड़ा वाहिगुरु जूना आता कहता ना वो जीव सड़क नहीं जाती वाहिगुरु जूना तो बाहर है जूना के नहीं आता सो इस करके जिन्हें अवतार ने यह हंकार के रहे रिद सिद्ध नित लैनाथ नौ आदि पुरख आदेश कराया विधियां सिद्धियां लैके नौ नाथ जग के आए जोगियों के चौरासी सिद्ध होए नौ नाथ होए ਇਹ ਰਿਧੀਆਂ ਸਿੱਧੀਆਂ ਲੈ ਕੇ ਤਾਕਤਾਂ ਲੈ ਕੇ ਦੁਨੀਆਂ ਦੇ ਵਿੱਚ ਆਉਂਦੇ ਰਹੇ ਜਿਉਂਦਿਆਂ ਮਾਰ ਦੇਣਾ ਮਰਿਆ ਹੁਣ ਜਿਉਂਦਿਆਂ ਕਰ ਦੇਣਾ ਸਰੀਰ ਬਦਲ ਲੈਣਾ ਰਿਧੀਆਂ ਸਿੱਧੀਆਂ ਨਾਲ ਵੱਡੇ ਹੋ ਜਾਣਾ ਛੋਟੇ ਹੋ ਜਾਣਾ ਉੱਡ ਜਾਣਾ ਇਹ ਰਿਧੀਆਂ ਸਿੱਧੀਆਂ ਹੁੰਦੀਆਂ ਹਨ ਇਹ ਲੈ ਕੇ ਸੰਸਾਰ ਦੇ ਵਿੱਚ ਆਏ ਪਰ ਭਾਈ ਸਾਹਿਬ ਜੀ ਕਹਿੰਦੇ ਨੇ ਆਦਿ ਪੁਰਖ ਆਦੇਸ਼ ਕਰਾਇਆ ਆਦਿ ਪੁਰਖ ਨੂੰ ਇਹਦਾ ਭੇਦ ਪਾ ਨਾ ਸਕੇ ਉਹਨੂੰ ਆਦੇਸ਼ ਕਹਿੰਦੇ ਹੀ ਰਹੇ ਪਰ ਉਹਦਾ ਭੇਦ ਨਾ ਪਾ ਸਕੇ ਸਹਿਸ ਨਾਮ ਲੈ ਸਹਿਸ ਮੁੱਖ ਸਿਮਰਨ ਸੇਖ ਦਾ ਨਾਂ ਉੱਤਰ ਆਇਆ ਸ਼ੇਸ਼ ਨਾਗ ਹੈ ਜਿਹੜਾ ਇਹਦੇ ਹਜ਼ਾਰ ਮੁੱਖਾਂ ਦੇ ਨਾਲ ਇਹ ਵਾਹਿਗੁਰੂ ਦਾ ਨਿਤ ਨਵਾਂ ਨਾਂ ਲੈਂਦਾ ਸਿਮਰਨ ਦੇ ਵਿੱਚ ਬੈਠਾ ਰਹਿੰਦਾ ਪਰ ਸ਼ੇਸ਼ਨਾਗ ਨੇ ਵੀ ਵਾਹਿਗੁਰੂ ਦਾ ਭੇਦ ਨਾ ਪ੍ਰਾਪਤ ਕੀਤਾ ਉਹ ਵੀ ਵਾਹਿਗੁਰੂ ਨੂੰ ਪ੍ਰਾਪਤ ਨਾ ਕਰ ਸਕਿਆ ਇਹ ਜਿੰਨੇ ਕਲਾਸਿਕ ਧਰਮ ਹੈ ਆਪਣਾ ਉਹਨਾਂ ਧਰਮਾਂ ਦੇ ਜਿੰਨੇ ਦੇਵੀ ਦੇਵਤੇ ਮੰਨੇ ਜਾਂਦੇ ਨੇ ਉਹਨਾਂ ਸਾਰਿਆਂ ਨੂੰ ਭਾਈ ਗੁਰਦਾਸ ਸਾਹਿਬ ਨੇ ਮਿਲਦੇ ਹਨ ਲੋਮਸ ਤਪ ਕਰ ਸਾਧਨਾ ਹੋ ਮੈਂ ਸਾਧਨਾ ਸਾਧ ਸਕਦਾ ਹੈ ਲੋਮਸ ਇੱਕ ਰਿਤੀ ਹੋਇਆ ਜਿਹਦੀ ਉਮਰ ਬਹੁਤ ਲੰਮੀ ਸੀ ਇਹਨੂੰ ਲੰਮੀ ਉਮਰ ਦਾ ਮਾਣ ਹੋ ਗਿਆ ਭਾਈ ਗੁਰਦਾਸ ਸਾਹਿਬ ਕਹਿੰਦੇ ਵੀ ਇੰਨੀ ਲੰਮੀ ਉਮਰ ਇੰਨੇ ਹਜ਼ਾਰਾਂ ਸਾਲ ਇਹ ਜਿਉਂਦਾ ਰਿਹਾ ਆਪਣੇ ਆਪ ਨੂੰ ਸਾਧਦਾ ਰਿਹਾ ਪਰ ਆਪਣਾ ਹੰਕਾਰ ਸਾਧ ਨਾ ਸਕਿਆ ਲੋਮਸ ਤਪ ਕਰ ਸਾਧਨਾ ਹੋ ਮੈਂ ਸਾਧਨਾ ਸਾਧ ਸਕਦਾ ਹੈ ਹੋ ਮੈਂ ਇਹਨੂੰ ਸਾਧ ਨਾ ਸਕਿਆ ਆਪਣੇ ਆਪ ਨੂੰ ਅਸਲੀ ਸਾਧ ਹੈ ਜਿਹੜਾ ਉਹ ਨਾ ਫੜਾ ਸਕਿਆ ਸੋ ਚਿਰ ਜੀਵਨ ਭਾਵ ਵੰਡਣਾ ਗੁਰਮੁਖ ਪਾਲਣ ਪਾਲਣ ਨਾ ਚੁਕਾਇਆ ਗੁਰਮੁਖ ਸੁੱਖ ਪਾਲ ਪਾਲਣਾ ਚੁਕਾਇਆ ਚਿਰ ਜੀਵਨ ਬਹੁਤੇ ਜੀਵਨ ਜਿਉਣਾ ਬਹੁਤੇ ਚਿਰ ਸਰੀਰ ਨੂੰ ਵਧਾਉਣਾ ਅਤੇ ਜਿਹੜਾ ਫਲ ਗੁਰਮੁਖਾਂ ਨੂੰ ਪ੍ਰਾਪਤ ਹੁੰਦਾ ਹੈ ਨਾਮ ਦਾ ਰਸ ਉਹਨੂੰ ਕਹਿੰਦੇ ਭਾਈ ਸਾਹਿਬ ਗੁਰਮੁਖ ਸੁੱਖ ਪਲ ਪਲ ਨਾ ਚੁਕਾਇਆ ਇੱਕ ਪਲ ਖਾਤਰ ਵੀ ਇਹਨਾਂ ਦੇਵੀ ਦੇਵਤਿਆਂ ਨੇ ਇਹਨਾਂ ਅਵਤਾਰਾਂ ਨੇ ਜਿਹੜਾ ਸੁੱਖ ਗੁਰਸਿੱਖ ਨੂੰ ਇੱਕ ਸਕਿੰਟ ਦੇ ਵਿੱਚ ਪ੍ਰਾਪਤ ਹੋ ਜਾਂਦਾ ਹੈ ਜੋ ਜਿਹੜੀ ਅਵਸਥਾ 'ਤੇ ਗੁਰਸਿੱਖ ਪਹੁੰਚ ਜਾਂਦਾ ਹੈ ਉਸ ਸੁੱਖ ਦਾ ਇੱਕ ਪਲ ਜਿੰਨਾ ਵੀ ਆਨੰਦ ਇਹਨਾਂ ਉਤਾਰਾਂ ਨੂੰ ਪ੍ਰਾਪਤ ਨਾ ਹੋਇਆ ਕੁਦਰਤ ਅੰਦਰ ਭਰਮ ਭੁਲਾਇਆ ਦੇਖੋ ਕਿੰਨੀ ਵੱਡੀ ਭੇਦ ਦਰਸਾਇਆ ਭਾਈ ਗੁਰਦਾਸ ਸਾਹਿਬ ਜੀ ਨੇ ਇਹ ਕੁਦਰਤ ਜਿਹੜੀ ਵਾਹਿਗੁਰੂ ਨੇ ਕੁਦਰਤ ਪੈਦਾ ਕੀਤੀ ਹੈ ਇਸ ਕੁਦਰਤ ਦੇ ਅੰਦਰ ਹੀ ਭਰਮ ਭੁਲਾ ਕੇ ਘੁੰਮਦੇ ਨੇ ਇੱਥੇ ਹੀ ਧਰਤੀ ਜਿੰਨੀ ਪੈਦਾ ਕੀਤੀ ਹੈ ਕੁਦਰਤ ਉਹਦੇ ਵਿੱਚ ਹੀ ਘੁੰਮਦੇ ਰਹੇ ਪਰ ਕੁਦਰਤ ਦੇ ਅੰਦਰ ਜੋ ਕਾਦਰ ਵਰਤ ਰਿਹਾ ਵਾਹਿਗੁਰੂ ਵਰਤ ਰਿਹਾ ਉਸ ਦੇ ਦਰਸ਼ਨ ਤੇ ਨਾ ਕਰ ਸਕੇ ਸੋ ਇਸ ਕਰਕੇ ਅਮਰਨਾਥ ਦੇ ਮੰਦਰ ਦੇ ਵਿੱਚ ਇਹ ਸਾਰੇ ਬ੍ਰਾਹਮਣ 8 ਦਿਨ ਤੱਕ ਇਤਿਹਾਸ ਲਿਖਦਾ 8 ਦਿਨ ਤੱਕ ਇਹ ਬ੍ਰਾਹਮਣ ਪੂਜਾ ਕਰਦੇ ਰਹੇ ਸ਼ਿਵਜੀ ਪ੍ਰਗਟ ਨਾ ਹੋਏ ਅਤੇ ਜਦੋਂ 8 ਦਿਨ ਲੰਘਦੇ ਵੀ ਮਰਨ ਹਾਰੇ ਹੋ ਗਏ ਨੇ ਭੁੱਖ ਪਾਣੀ ਭੁੱਖ ਖਾਣਾ ਪੀਣਾ ਪਾਣੀ ਪਿਆਸ ਸਭ ਤਿਆਗ ਦਿੱਤੀ ਇਹਨਾਂ ਨੇ ਅਤੇ 8 ਦਿਨਾਂ ਬਾਅਦ ਸ਼ਿਵਜੀ ਨੇ ਸੁਣੀ ਵੀ ਇਹ ਤਾਂ ਮਰ ਜਾਣਗੇ ਸਾਰੇ ਅਤੇ ਉੱਥੇ ਕਹਿੰਦੇ ਸਾਡਾ ਇਤਿਹਾਸ ਇਹ ਲਿਖਦਾ ਵੀ ਉੱਥੇ ਚਿੱਠੀ ਪ੍ਰਗਟ ਹੋਈ ਜਦੋਂ ਇਹਨਾਂ ਨੇ ਅੱਖਾਂ ਖੋਲ ਕੇ ਦੇਖੀਆਂ ਤਾਂ ਚਿੱਠੀ ਲੱਭੀ ਚਿੱਠੀ ਖੋਲ ਕੇ ਦੇਖੀ ਤਾਂ ਚਿੱਠੀ ਪੜ੍ਹ ਕੇ ਦੇਖੀ ਜਦੋਂ ਬ੍ਰਾਹਮਣਾਂ ਨੇ ਚਿੱਠੀ ਦੇ ਵਿੱਚ ਜਿਹੜੀ ਵਾਰਤਕ ਸੀ ਉਹ ਇਹ ਦਰਸਾਉਣੀ ਸੀ ਵੀ ਅੱਜ ਦੇ ਸਮੇਂ ਦੇ ਵਿੱਚ ਮੈਂ ਤੁਹਾਡੀ ਮਦਦ ਨਹੀਂ ਕਰ ਸਕਦਾ ਮਦਦ ਕਰਨ ਦੇ ਲਈ ਗੁਰੂ ਨਾਨਕ ਮਹਾਰਾਜ ਦਾ ਨੌਵਾਂ ਜਾਮਾ ਆਨੰਦਪੁਰ ਸਾਹਿਬ ਦੇ ਵਿੱਚ ਬੈਠਾ ਇਸ ਧਰਤੀ ਦੇ ਉੱਤੇ ਹੋਰ ਤੁਹਾਡੀ ਕੋਈ ਪੁਕਾਰ ਸੁਣਨ ਵਾਲਾ ਨਹੀਂ ਹੈ ਉਹ ਸਰਵ ਸਮਰੱਥ ਜੇ ਇਹ
कार वर के थोड़े लिए आया है तो बब्बर शेर बैठा बब्बर शेर की तरह वो गर्ज ही थोड़ू बचा सकती है और थोड़ू धरती के उत्ते बचाने वाला कोई नहीं जो वो शरण जाओगे तो थोड़ा बचा है नहीं थोड़ा कोई नहीं बचा सकता। तो चिट्ठी चिट्ठी पढ़ी इन्होंने तो पढ़ के ये पुराना जो रस्ता से जम्मू कश्मीर का पंजाब वालों का उस रस्ते के उत्ते पिंडा पिंडा के बच्चे होंगे बेचारे दुख झा रहे हुए एक अंदरों दुखी एक रास्ता ऐसा कोई पक्के रास्ता तो हम पक्के रास्ते तो होंगे नहीं जी तो बेचारे तुर तुर के आनंदपुर साहब आके पहुंचे। आनंदपुर साहब आके गुरु तेग बहादुर महाराज पटने तो उन्होंने पता सी अंतरयाम का सतगुरों ने अंदर से ब्राह्मणा ने आना साडा जो मुख कार्य है वो इतों शुरू होना है। सो सतगुरु पहला आके विराजमान आनंदपुर साहब हो गए। सो उत्थे ही थोड़ा जा समा रह के हजूर ने चिट्ठी साहिबजादे ने दिती मामा कृपाल चंद भी साहिबजादे के आने का वेला हो गया है शरीर बद रहा है। सो इस थान के उत्ते आके छेटे कौतक करने जो इसे थान के उने साहबजादे ने इतने लिया गया। सो गुरु गोबिंद सिंह महाराज जी इस थान से ब्राह्मणा के आने को पहला पहुँच गए। सो कृपा राम मुखी से इन्हों का उत्तर सतगुरु विराजमान ये ब्राह्मण आए सतगुरों ने पूछा भी दसो तुम आए कि जाके लंगर छकिया हजूर के चरणों में जाके नमस्कार की कभी आए फिर अपनी सारी गल दस दे सतगुरु जी असी बड़े देवी देवते दे आए साड़ी कोई देवी देवता मदद नहीं कर रहे हार गया शिवजी के मंदिर अमरनाथ गए हाँ उतों आ चिट्ठी प्राप्त हुई है आपकी उस्तत और आपकी बड़ियाई हुई है। सतगुरु को तो पता से भी अंतर जमी सन सतगुरु जी इस कर्म वापरना है ये गल वापरनी है क्योंकि जदों सतगुरु का प्रकाश होया अमृतसर के गुरु के महलों के उत्थे सतगुरु आशा जी की बार का कीर्तन सामने कर रहे हैं गुरु हरगोबिंद साहब से तो किसी सिख ने आके बाबा बुढ़ा जी के कन्न के बच्चे आके गल दसी महाराज साहबजादे का प्रकाश होया गुरु हरगोबिंद महाराज अंतर जामी सर उन्होंने बाबा बुढ़ा जी के दर्शन किए जब मुस्कान देखी बाबा बुढ़ा जी के चेहरे पर उस वक्त आप अंतर जामी तो सू ही पता लग गया भी साहबजादे का प्रकाश होया। सो कीर्तन सुन तो उपरंत गुरु जी महलों के बीच गए तो सतगुरु ने नमस्कार की गुरु तेग बहादुर महाराज बाबा बिधी चंद जी को बैठे तो उन्होंने दोवे हथ जुड़ के अरदास कर ली साढ़े पुछण खातर सवाल किया बाबा बिधी चंद जी पता से बाबे बुढ़ा जी को भी पता से भी ये कौन हैं तो बाबे बिधी चंद ने अरदास की सतगुरु जी मैं अरदास करके एक बेनती करनी है कहते पुछ पुत्रा तो गुरु हरगोबिंद साहब के चरणों में अरदास करके कहने लगे भी आप समर्थ हो गुरु हो तख्त से विराजमान हो आपके घर साहबजादा प्रकाश हो रहा बाकी भी साहबजादे हैं तो असं पहले साहबजादे नमस्कार करते हैं आप देखा इन्हों नमस्कार कहते की बाबे गुरदित्ते जी को भी नमस्कार की बाबा कह के बुलाते उन्होंने बारे जवाब दिता से भी इन्हों के घर एक गुरु व्यक्ति ने प्रकाश मार होना इन्हों का ता सत्कार करते हैं इन्हों को नमस्कार क्यों की है कहते ये धर्म की जागर होने हिंदुस्तान के धर्म को बचाने लिए इन्होंने वड्डी कुर्बानी करी बहुत बड़ा बलिदान हिंदुस्तान के करना है इन्होंने चरणों को संतान नमस्कार करते जदों कोल बैठना गुरु तेग बहादुर महाराज ने गोदी के कोल बिठा देने तो छोटे सन तो कोल बिठा के महाराज के सिर को परोस दे रहे सन तो जदों गुरु तेग बहादुर महाराज सच्चे पातशाह कीरतपुर साहब तो चलन लगे हैं शहीदी के लिए तो उस वेले गुरु हरगोबिंद महाराज के चरणों में उस स्थान पर जिते महाराज ने शरीर छड़िया है उस स्थान पर गए हैं तो अरदास की महाराज मेरे सिर तुम छोटे होंगे पोस दे होंगे मैनू बड़ा प्यार करते होंगे कि सतगुरु जी उस शीस को बलिदान देने लिए गुरु पिता बेड़ा आ गया है मेरे उत्ते कृपा करनी मेरे अंसर सहायता करनी मेरे हिरदे के अंदर वसना जो आप जी के वचन किए हुए हैं उन्होंने मैं पूरा उतर सकता मेरे अंसर सहायता कर उतों अरदास कर। सो सतगुरु गुरु तेग बहादुर महाराज के दरबार के ब्राह्मण आ गए हैं ब्राह्मणा ने आके महाराज ने जब पूछा भी किमें आए किसी कह लगे महाराज आ कुछ वापर रहा है धर्म साडा खोजा जा रहा है कोई विरुद्धता नहीं पुछता कोई जात नहीं पुछता कुछ नहीं पुछता इन्ना जुर्म हो रहा है तो सवा मन जनेऊ है जरा वो रोज लहन लग गया
ਸਾਨੂੰ ਕੋਈ ਪੁੱਛਦਾ ਹੀ ਨਹੀਂ ਹੈ ਭੇਡਾਂ ਬੱਕਰੀਆਂ ਤੋਂ ਕੋਈ ਮਾੜੀ ਹਾਲਤ ਹੈ ਸਾਡੀ ਸੋ ਜੇ ਸਵੇਰ ਦਾ ਖਾਣਾ ਖਾ ਲੈਂਦੇ ਹਾਂ ਤਾਂ ਸ਼ਾਮ ਦਾ ਨਹੀਂ ਪਤਾ ਜੇ ਸ਼ਾਮ ਦਾ ਖਾ ਲਿਆ ਤਾਂ ਸਵੇਰ ਦਾ ਕੋਈ ਸੁਣਵਾਈ ਨਹੀਂ ਹੈ ਕੋਈ ਪੁੱਛਦਾ ਨਹੀਂ ਹੈ ਸੋ ਹਾਰ ਕੇ ਅਸੀਂ ਸਤਿਗੁਰੂ ਜੀ ਸ਼ਿਵ ਜੀ ਦੇ ਮੰਦਰ ਗਏ ਉੱਥੋਂ ਚਿੱਠੀ ਪੱਤਰੀ ਆਈ ਅਤੇ ਉਹਨੇ ਉਸ ਚਿੱਠੀ ਪੱਤਰੀ ਨੇ ਸਾਨੂੰ ਦੱਸਿਆ ਇਹਨਾਂ ਦੇ ਆਉਣ ਤੋਂ ਪਹਿਲਾਂ ਗੁਰੂ ਬਾਬਾ ਜੀ ਦੇ ਦਰਬਾਰ ਦੇ ਵਿੱਚ ਇੱਕ ਭਾਈ ਕਮਲਈਆ ਹੋਇਆ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਬਾਰ ਦੇ ਵਿੱਚ ਉਹ ਆਇਆ ਅਤੇ ਬ੍ਰਾਹਮਣਾਂ ਨੇ ਭਾਈ ਕਮਲਈਏ ਨੂੰ ਜਾ ਕੇ ਬੇਨਤੀ ਕੀਤੀ ਕਿ ਮਹਾਰਾਜ ਤੁਸੀਂ ਸਾਡਾ ਸੁਨੇਹਾ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਬਾਰ ਵਿੱਚ ਪਹੁੰਚਾਓ ਅਸੀਂ ਬ੍ਰਾਹਮਣ ਹਾਂ ਜਿਹੜੇ ਜੰਮੂ ਕਸ਼ਮੀਰ ਤੋਂ ਚੱਲ ਕੇ ਆਏ ਇਹ ਭਾਈ ਕਮਲਈਆ ਜੀ ਸਨ ਜਿਹੜੇ ਇਹ ਸੁਨੇਹਾ ਲੈ ਕੇ ਜਦੋਂ ਜਾਣ ਲੱਗੇ ਤਾਂ ਰਸਤੇ ਦੇ ਵਿੱਚ ਇਹਨਾਂ ਨੂੰ ਸ਼ਿਵਜੀ ਟੱਕਰ ਗਿਆ ਕਿਉਂ ਉਹਨੇ ਦਰਸਾਇਆ ਹੈ ਕਹਿੰਦੇ ਉਹਨੇ ਭੂਤੀ ਦਿੱਤੀ ਅਤੇ ਉਹਨੇ ਬੇਨਤੀ ਕੀਤੀ ਵੀ ਮੇਰੇ ਵੱਲੋਂ ਵੀ ਸਤਿਗੁਰੂ ਜੀ ਦੇ ਚਰਨਾਂ ਦੀ ਬੇਨਤੀ ਕਰਦੇ ਸੋ ਉਹ ਭੂਤੀ ਲੈ ਕੇ ਮਹਾਰਾਜ ਦੇ ਚਰਨਾਂ 'ਚ ਆਇਆ ਮਹਾਰਾਜ ਕਹਿੰਦੇ ਇਹ ਬ੍ਰਾਹਮਣ ਵੀ ਆਏ ਨੇ ਵੀ ਮੈਨੂੰ ਵੀ ਆਹ ਸੁਨੇਹਾ ਮਿਲਿਆ ਹੈ ਸੋ ਸਤਿਗੁਰੂ ਜਾਣੇ ਹੀ ਜਾਣ ਸਨ ਕਿ ਵੇੜਾ ਆ ਗਿਆ ਹੈ ਤੁਹਾਡਾ ਸੋ ਉੱਥੇ ਜਿਹੜੇ ਸਵਾਲ ਜਵਾਬ ਹੁੰਦੇ ਹਨ ਉਹ ਭਾਈ ਸੰਤੋਖ ਸਿੰਘ ਜੀ ਨੇ ਲਿਖੇ ਨੇ ਉਹ ਆਪਾਂ ਅਗਲੀ ਵਾਰੀ ਵਿਚਾਰਾਂਗੇ ਸੋ ਸਤਿਗੁਰੂ ਜੀ ਦੇ ਨਾਲ ਸਵਾਲ ਜਵਾਬ ਬ੍ਰਾਹਮਣ ਕਰਦੇ ਸਤਿਗੁਰੂ ਉਹਨਾਂ ਨੂੰ ਜਵਾਬ ਦਿੰਦੇ ਹਨ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਗੋਬਿੰਦ ਰਾਏ ਦੇ ਰੂਪ ਦੇ ਵਿੱਚ ਬਾਲ ਰੂਪ ਦੇ ਵਿੱਚ ਕਰਦੇ ਹਨ ਉਹ ਜਿਹੜੇ ਸਵਾਲ ਕਰਦੇ ਨੇ ਉਹ ਵੀ ਆਉਂਦੇ ਹਨ ਯਾਨੀ ਇਹ ਏਡਾ ਦੁਖਾਂਤਕ ਪੱਖ ਹੈ ਕਿ ਸਿੱਖਾਂ ਦਾ ਸਤਿਗੁਰੂ ਦੂਜੇ ਧਰਮ ਦੇ ਲਈ ਧਰਮ ਦੀ ਆਜ਼ਾਦੀ ਦੇ ਲਈ ਏਡਾ ਵੱਡਾ ਦਾਨ ਦੇਣ ਲੱਗੇ ਹਨ ਇਹ ਦੁਨੀਆਂ ਦੇ ਵਿੱਚ ਇੱਕ ਬਹੁਤ ਵੱਡੀ ਮਿਸਾਲ ਸਤਿਗੁਰੂ ਨੇ ਪੈਦਾ ਕਰ ਕਿ ਧਰਮਾਂ ਦੇ ਇਤਿਹਾਸ ਦੇ ਵਿੱਚ ਪੈਗੰਬਰੀ ਇਤਿਹਾਸ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਸੇ ਦੂਜੇ ਦੇ ਧਰਮ ਨੂੰ ਪ੍ਰਿੰਸੀਪਲ ਸੁਖਬੀਰ ਸਿੰਘ ਨੇ ਬੜੀ ਸੋਹਣੀ ਗੱਲ ਕਹੀ ਸੀ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਮੈਂ ਜਨੇਊ ਗਲ ਪਾਉਣਾ ਨਹੀਂ ਆਪਣੇ ਗਲ ਦੇ ਵਿੱਚ ਮੈਂ ਪੈਣ ਨਹੀਂ ਦੇਣਾ ਅਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਦੇ ਵਿੱਚ ਦਇਆ ਕਰਦੇ ਹਨ ਕਿ ਮੈਂ ਜਨੇਊ ਆ ਜਿਹੜਾ ਬ੍ਰਾਹਮਣਾਂ ਦੇ ਗਲ ਤੋਂ ਲੈਣ ਨਹੀਂ ਦੇਣਾ ਜਨੇਊ ਨਾਲ ਸਾਡਾ ਕੋਈ ਸੰਬੰਧ ਨਹੀਂ ਹੈ ਜਨੇਊ ਨਾਲ ਸਾਡਾ ਕੋਈ ਸੰਬੰਧ ਨਹੀਂ ਜਨੇਊ ਤਾਂ ਬ੍ਰਾਹਮਣ ਪਾਉਂਦੇ ਹਨ ਬ੍ਰਾਹਮਣਾਂ ਨੂੰ ਪਾਉਣ ਦਾ ਹੁਕਮ ਹੈ ਜਨੇਊ ਸਿੱਖ ਤਾਂ ਪਾਉਂਦਾ ਹੀ ਨਹੀਂ ਜਨੇਊ ਸੋ ਗੁਰੂ ਨਾਨਕ ਸਾਹਿਬ ਜੀ ਨੂੰ ਜਦੋਂ ਬ੍ਰਾਹਮਣ ਨੇ ਕਿਹਾ ਵੀ ਜਨੇਊ ਪਾ ਇਹ ਸਾਡੀ ਕੁੰਡਲੀ ਨਹੀਂ ਤਾਂ ਮਹਾਰਾਜ ਕਹਿੰਦੇ ਮੈਂ ਗਲ ਪਾਉਣਾ ਸੋ ਆਪਾਂ ਜਨੇਊ ਦਾ ਇਤਿਹਾਸ ਪੜ੍ਹਦੇ ਹਾਂ ਵੀ ਇਹ ਜਨੇਊ ਜੀਵ ਦਾ ਸਹੀ ਕਰਪਾ ਦੇ ਕਰਦੇ ਅਸਲ ਜੀ ਦੀ ਵਾਰ ਦੇ ਵਿੱਚ ਪਰ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਵਿੱਚ ਜਨੇਊ ਧਾਰੀ ਬ੍ਰਾਹਮਣ ਆਏ ਨੇ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਵੀ ਤੁਹਾਡਾ ਜਨੇਊ ਅਸੀਂ ਲੈ ਜਾਂਦੇ ਨੇ ਤੁਹਾਡੇ ਗਲ ਵਿੱਚ ਪਾਇਆ ਹੋਇਆ ਅਸੀਂ ਲੈ ਜਾਂਦੇ ਨੇ ਭਾਵੇਂ ਜਾਨ ਚਲੀ ਜਾ ਸੋ ਇਹ ਵਿਚਾਰ ਨੇ ਜਿਹੜੇ ਸਤਿਗੁਰੂ ਅੱਗੇ ਦਾਇਰ ਕਰਨਗੇ ਆਪਾਂ ਅਗਲੇ ਪ੍ਰਸੰਗ ਦੇ ਵਿੱਚ ਪੜ੍ਹਾਂਗੇ ਇਹ ਇਸ ਤੋਂ ਉਪਰੰਤ ਸ਼ਹੀਦੀ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਸਾਰਾ ਹੀ ਇਤਿਹਾਸ ਜਿਹਨੂੰ ਸੁਣ ਕੇ ਰੌਂਗਟੇ ਖੜ੍ਹੇ ਹੋ ਜਾਂਦੇ ਹਨ ਜਿਹੜੇ ਗੈਰ ਸਿੱਖ ਹਨ ਉਹ ਵੀ ਸਿੱਖ ਬਣਨ ਨੂੰ ਤਿਆਰ ਹੋ ਜਾਂਦੇ ਹਨ ਐਸਾ ਇਤਿਹਾਸ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹ ਕਦਮ ਆਉਣ ਵਾਲਾ ਹੈ ਸੋ ਆਪਾਂ ਸਾਰੇ ਪਿਆਰ ਨਾਲ ਸੁਣਾਂਗੇ ਅਤੇ ਸਾਡੇ ਅੰਦਰ ਉਹੀ ਜਜ਼ਬਾ ਉਹੀ ਦਾਨ ਹੈ ਜਿਹੜਾ ਅਤੇ ਸਤਿਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਮਹਾਰਾਜ ਕਰੇ ਸਨ ਉਹ ਜਿਉਂਦਾ ਜਾਗਦਾ ਇਤਿਹਾਸ ਹੈ ਸਾਡੇ ਸਾਹਮਣੇ ਆਵੇਗਾ ਅਤੇ ਜਿਉਂਦੇ ਜਾਗਦੇ ਅਸੀਂ ਹੋਣਾ ਸਤਿਗੁਰੂ ਮੇਰਾ ਕਰਨ ਇਹ ਪੜ੍ਹਿਆ ਸੁਣਿਆ ਸਾਡੇ ਜਿੰਦੇ ਨੂੰ ਵਸੇ ਉਹਨਾਂ ਦਾ ਅੱਗੇ ਸੇਵਾ ਬਖਸ਼ ਦੇਣੀ ਆਓ ਫਤਿਹ ਬੁਲਾ ਕੇ ਗੁਰੂ ਚਰਨਾਂ ਦਾ ਉਹ ਆਸਰਾ ਮੰਗੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ